स्वागत है जी ਤੁਹਾਡਾ। अच्छा बिल्कुल वीडियो ऑन कैमरा ऑन कर रहे थे। हां बिल्कुल सेट हो गया तुम्हें। हां पूरा तैयार में तैयार है। सामान थोड़ा सा ऑफिस का ऑर्गेनाइज हो गया हूं। अच्छा ठीक है हो गया। ठीक है ठीक ठीक किधर रही रात तेरी? बहुत बढ़िया। ठंड ठंड नहीं लगी? नहीं नींद बहुत बढ़िया। बहुत चिर बाद है जी नींद आई है। अच्छा रूम जिन्होंने दिता उन्होंने का थैंक यू। हां बहुत बहुत थैंक यू। साडी पहली स्टे बहुत ज्यादा कंफर्टेबल रही। रेडी हो गए हूं चलिया थले डॉक्टर सैनी जी मिलने आए ने। उन्होंने रिक्वेस्ट की कि साढ़े नाल ब्रेकफास्ट करो। ब्रेकफास्ट करा तो उन्होंने गल्ला बात करा। उन्होंने दोस्त मित्र आए हुए ने। ब्रेकफास्ट करन तो बाद असी साइकिल रेडी करके जमुना नगर नू निकल लांगे। ठीक है इदां ही चलो। ये डॉक्टर सैनी आई सर्जन अंबाला तो सानू लैन आए ने ब्रेकफास्ट वास्ते। नाल इन्हां दे मित्र भी ने। गुड मॉर्निंग सर। तुहाडे नाल गल हो रही सी मेरी। To welcome you. Thank you. बहुत अच्छा लगा कि आप इस इतने अच्छे मोटो के लिए चल रहे हैं। लेकिन ये केवल ऑर्गन ट्रांसप्लांटेशन या डोनेशन का विषय नहीं है जो आप साइकिलिंग से वो कर रहे हैं। एक हमें पर्यावरण के बारे में टू सेव द अर्थ पर्यावरण कि इससे पोल्यूशन नहीं पोल्यूशन फ्री होगा और आने वाली जनरेशन को हम कुछ दे के जाएंगे। गुड एटमोस्फियर। सेकेंडली वी आर डूइंग एक्सरसाइज योगा। दिस इज अनदर वन विच रिमेन सो दैट वी कैन रिमेन फिट। सो दीज आर द टू एंड थर्ड इज द ऑफकोर्स सो यू आर हैविंग ए मल्टीपल यू कैन से प्रॉन्ग फॉर दिस कॉज। So you are having multiple purpose. So giving a multiple message to the community is a very good thing. No doubt. Thank you. और आज के time में मेरे ख्याल से लोगों के पास तो अपने लिए ही time नहीं है दूसरों के लिए तो कहाँ है। आप लोग इतना समय निकाल रहे हो। आपने इतना कुछ सोचा। Thank you. That's all. शुक्रिया जी। Because we got a certain short notice, you know. Otherwise तो हमारे तो काफी 30-40 member है। We could assemble and yesterday itself we could have a dinner and something better with you. But extremely sorry we could not get in time with you. मुझे तो इसलिए की खुशी हो कि मॉर्निंग जब लोग सोए होते हैं आप बिल्कुल रेडी हो गए मुझे मिलने। नहीं वही है बेसिकली जो हम बस यू आर डूइंग दिस मच तो हमारा इतना फर्ज तो बनता ही है कि आप हमारे सिटी में आए हो। वी शुड वेलकम यू इन द मॉर्निंग एट लीस्ट फॉर अ कप ऑफ टी एंड एनकरेज यू फॉर दिस ग्रेट। हमारे ज्यादातर लोग सोते नहीं है। सारे का धन्यवाद हो गया। मैडम का खास धन्यवाद इन्हां करके अज ब्रेकफास्ट मिले और वाकई ऑसम सी। साउथ इंडियन टच सीगा ना बहुत बढ़िया लग्या मैनू है ना। अच्छा लग्या कितें ना कितें ना मैडम पिछे नहीं रहने चाहिए है ना। ठीक है सारे का बहुत बहुत धन्यवाद। खासकर इन्हां दे टिप्स जिहड़े दित्ते सीगे ना बहुत वधिया सीगे। डॉक्टर रमेश तुहाडा स्पेशल थैंक्स यू जिन्होंने इन्हों मिलाया। बहुत अच्छी टीम है जी और ऑलरेडी यह इस तरह के उत्ते काम कर ही रहे हैं पहले ही।
ਆਪਾਂ ਜਸਟ ਇੱਕ ਮਿਲਣ ਹੀ ਆਇਆ, ਇਹ ਪਹਿਲਾਂ ਹੀ ਅਵੇਅਰ ਨੇ, ਇਹਨਾਂ ਨੂੰ ਅਵੇਅਰ ਕਰਨ ਦੀ ਲੋੜ ਨਹੀਂ ਹੈਗੀ। ਥੈਂਕ ਯੂ ਸਰ, ਥੈਂਕ ਯੂ ਟੀਮ, ਥੈਂਕ ਯੂ। ਕੱਲ੍ਹ ਦਾ ਸਫ਼ਰ ਕੱਟਣ ਤੋਂ ਬਾਅਦ ਦੇ ਵਿੱਚ ਹੁਣ ਅਸੀਂ ਚੱਲੇ ਹਾਂ ਯਮੁਨਾ ਨਗਰ ਵੱਲ, ਉੱਥੇ 9 ਵਜੇ ਤੋਂ ਰਹੇ ਸੀ ਅਤੇ ਹੁਣ ਅੱਗੇ ਗੂਗਲ ਡਰਾਈਵ ਕਰ ਰਿਹਾ। ਕੱਲ੍ਹ ਦਾ ਸਾਰਾ ਦਿਨ ਮੈਂ ਡਰਾਈਵ ਕੀਤਾ ਸੀ, ਅੱਜ ਮੈਂ ਉਹਨੂੰ ਸਪੋਰਟ ਕਰੂੰਗਾ। ਅਤੇ ਕੁਛ ਸਾਈਕਲ ਦਾ ਹਰ ਕੋਈ ਦੇਖਣਾ ਚਾਹੁੰਦਾ, ਹਰ ਕੋਈ ਗੱਲ ਕਰਨਾ ਚਾਹੁੰਦਾ। ਸਮੇਂ ਦੀ ਘਾਟ ਕਰਕੇ ਅਸੀਂ ਰੁਕਦੇ ਥੋੜ੍ਹਾ ਘੱਟ ਹੈਗੇ ਹਾਂ ਅਤੇ ਅੱਛੀ ਸਪੀਡ ਨਿਕਲ ਰਹੀ ਆ, ਮੌਸਮ ਬਹੁਤ ਸ਼ਾਨਦਾਰ ਹੈਗਾ, ਨਾ ਧੁੱਪ ਨਾ ਗਰਮੀ, ਬਿਲਕੁਲ ਠੀਕ ਆ। ਸਾਈਕਲਿੰਗ ਦੇ ਬਿਲਕੁਲ ਬੈਸਟ ਅੱਛਾ ਟਾਈਮ ਆ ਇਹ। ਅਸੀਂ ਜਾਈ ਜਾ ਰਹੇ ਹਾਂ ਜਗਾਲੜੀ ਵੱਲੋਂ। ਇਹ ਹੈਗਾ ਸਰਦਾਰ ਜਤਿੰਦਰ ਸਿੰਘ ਜੀ ਜਿਹੜੇ ਡਰਾਈਵ ਕਰ ਰਹੇ ਨੇ, ਠੀਕ ਹੈ। ਅਤੇ ਅੱਜ ਦਾ ਸਾਰਾ ਦਾਰਮਦਾਰ ਇਹਨਾਂ ਦੇ ਹੱਥ, ਸਾਡੀ ਜ਼ਿੰਦਗੀ ਤੁਹਾਡੇ ਹੱਥ। ਓਕੇ, ਅੰਬਾਲੇ ਤੋਂ ਅਸੀਂ ਨਿਕਲ ਚੁੱਕੇ ਹਾਂ ਯਮੁਨਾ ਨਗਰ ਵੱਲ ਨੂੰ, 9 ਵਜੇ ਨਿਕਲੇ ਸੀ ਉੱਥੋਂ ਅਤੇ ਟਾਈਮ ਨਾਲ ਹੀ ਯਮੁਨਾ ਨਗਰ ਪਹੁੰਚ ਜਾਂਗੇ। ਅਤੇ ਯਮੁਨਾ ਨਗਰ ਸਾਡਾ ਸਾਥ ਕਰ ਰਿਹਾ ਬਹੁਤ ਜਾਣੇ, ਅਤੇ ਉਹਨਾਂ ਨੂੰ ਜਾ ਕੇ ਦੱਸਦੇ ਹਾਂ। ਅਗਰ ਧੁੱਪ ਨਿਕਲ ਆਉਂਦੀ ਫਿਰ ਕੰਮ ਆਪਣਾ ਟਾਈਟ ਸੀਗਾ, ਧੁੱਪ ਦੇ ਵਿੱਚ ਥੋੜ੍ਹਾ ਜਿਹਾ ਸਾਹ ਜਾ ਚੜ੍ਹਨਾ ਸੀਗਾ। ਅਸੀਂ ਪਹੁੰਚ ਗਏ ਮੁਲਾਨਾ, ਮੁਲਾਨਾ ਅਤੇ ਇੱਧਰੋਂ ਆ ਰਿਹਾ ਅੰਬਾਲਾ ਵਾਲੀ ਰਸਤਾ, ਅਸੀਂ ਇੱਧਰੋਂ ਆਏ ਹਾਂ। ਇੱਧਰੋਂ ਆ ਕੇ ਅਸੀਂ ਅੱਗੇ ਜਾਣਾ ਹੈਗਾ, ਅੱਗੇ ਹੈਗਾ ਯਮੁਨਾ ਨਗਰ। ਯਮੁਨਾ ਨਗਰ ਹੋਊਗਾ ਇੱਥੋਂ ਕੋਈ 40 ਕਿਲੋਮੀਟਰ ਰਹਿ ਗਿਆ, ਅਤੇ ਇੱਥੇ ਅਸੀਂ ਹੁਣ ਰੁਕੇ ਹਾਂ ਥੋੜ੍ਹਾ ਜਿਹਾ। ਜਦੋਂ ਮੈਂ ਪਿੱਛੇ ਬੈਠਾ ਅਤੇ ਪਿੱਛੇ ਥੋੜ੍ਹਾ ਜਿਹਾ ਮੈਨੂੰ ਲੱਗਿਆ ਕਿ ਪਿਛਲੀ ਸੀਟ ਥੋੜ੍ਹੀ ਜਿਹੀ ਇੱਥੋਂ ਨੀਵੀਂ ਆ, ਇਹ ਹਲਕੀ ਜਿਹੀ ਇੱਥੋਂ ਫੜ ਕੇ ਇਹ ਐਂ ਉੱਚੀ ਕਰਨੀ ਆ ਮਾੜੀ ਜਿਹੀ, ਬਹੁਤ ਕਰਕੇ ਨਿਕਲ ਦਿਆ ਅੱਗੇ। ਅਸੀਂ ਪਹੁੰਚ ਗਏ ਹਾਂ ਹਵਾਈ ਅੱਡੇ, ਉਹ ਖੜ੍ਹੇ ਨੇ ਜਹਾਜ਼ ਹੈਲੀਕਾਪਟਰ। ਐਕਚੁਅਲੀ ਇਹ ਜਿਵੇਂ ਲੁਧਿਆਣੇ ਬਣਿਆ ਰੈਸਟੋਰੈਂਟ, ਉਹਦੀ ਤਰਜ਼ 'ਤੇ ਇੱਕ ਰੈਸਟੋਰੈਂਟ ਹੈ, ਕੋਈ ਹਵਾਈ ਅੱਡਾ ਨਹੀਂ ਹੈਗਾ, ਪਰ ਸੋਹਣਾ ਬਣਿਆ ਹੋਇਆ। ਇੱਥੋਂ ਰਹਿ ਗਿਆ ਸਾਡਾ ਯਮੁਨਾ ਨਗਰ ਤਕਰੀਬਨ 15 ਤੋਂ 16 ਕਿਲੋਮੀਟਰ ਹੋਊਗਾ ਜਸਵਿੰਦਰ ਸਿੰਘ। ਹਾਂ, ਯਮੁਨਾ ਨਗਰ ਤੋਂ 15 ਕਿਲੋਮੀਟਰ ਪਿੱਛੇ ਆਉਣਾ ਸੀ, ਅਤੇ ਪਿਛਲੇ ਪਾਸੇ ਸਾਡੇ ਹੈਗਾ ਅੰਬਾਲਾ, ਉੱਥੋਂ ਅਸੀਂ ਆ ਕੇ ਉੱਧਰ ਜਾ ਰਹੇ ਹਾਂ। ਅਤੇ ਜਿਹੜੀ ਰਾਈਡ ਹੈਗੀ ਹੈ ਡੈਡੀਕੇਟ ਕਰ ਰਹੇ ਹਾਂ ਅਸੀਂ ਆਈ ਡੋਨੇਸ਼ਨ ਨੂੰ, ਪੁਨਰਜੋਤ ਹੋਸਪਿਟਲ ਹੈਗਾ ਡਾਕਟਰ ਰਮੇਸ਼ ਜੀ, ਉਹਨਾਂ ਦੀ ਸਪੋਰਟ ਸਾਨੂੰ ਪੂਰੀ ਹੈਗੀ ਆ। ਅੱਖਾਂ ਨੂੰ ਹੋਰ ਅਸੀਂ ਮਤਲਬ ਕਿ ਕਿਵੇਂ ਜੀਵਤ ਰੱਖ ਸਕਦੇ ਹਾਂ ਉਹਦੇ ਉੱਤੇ ਰਾਈਡ ਨੂੰ ਅਵੇਅਰ ਕਰਦੇ ਜਾ ਰਹੇ ਹਾਂ। ਬਹੁਤ ਲੋਕ ਮਿਲ ਰਿਹਾ ਸਾਨੂੰ, ਸਾਰਿਆਂ ਦਾ ਸਾਨੂੰ ਸਹਿਯੋਗ ਮਿਲ ਰਿਹਾ ਕਿ ਸਾਰੇ ਜੁੜੇ ਰਹੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਅਤੇ ਕੋਈ ਗਿਣਤੀ ਤਾਂ ਅਸੀਂ ਕਰ ਨਹੀਂ ਰਹੇ, ਅਣਗਿਣਤ ਲੋਕਾਂ ਤੱਕ ਅਸੀਂ ਮੈਸੇਜ ਕਨਵੇ ਕਰ ਦਿੱਤਾ ਹੈ। ਜੋ ਸਾਡੀ ਕੁਦਰਤ ਨੇ ਡਿਊਟੀ ਲਾਈ ਆ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਅਤੇ ਕੋਸ਼ਿਸ਼ ਕਰਾਂਗੇ ਅਤੇ ਅੱਗੇ ਤੋਂ ਅੱਗੇ ਇੱਦਾਂ ਹੀ ਮੈਸੇਜ ਅਸੀਂ ਕਨਵੇ ਕਰਦੇ ਜਾਈਏ। ਅਸੀਂ ਹੁਣ ਪਹੁੰਚ ਗਏ ਯਮੁਨਾ ਨਗਰ, ਸਾਨੂੰ ਬਾਅਦ 2 ਗੱਡੀਆਂ ਰਿਸੀਵ ਕਰਨ ਆਏ ਨੇ, ਜਿਹਦੇ ਚਰਨਜੀਤ ਅਤੇ ਉਹਨਾਂ ਦੇ ਸਾਥੀ ਨੇ, ਅਤੇ ਇਹ ਸਾਨੂੰ ਨਾਲ ਨਾਲ ਲੈ ਕੇ ਜਾ ਰਿਹਾ ਸਕਾਊਟ ਕਰਕੇ, ਜਿੱਥੇ ਅਸੀਂ ਰੁਕਣਾ ਅਗਰਸੈਨ ਚੌਂਕ, ਉੱਥੇ ਰੁਕਾਂਗੇ ਅਤੇ ਗਰਮ ਪਾਣੀ ਛਕਾਂਗੇ, ਲੰਚ ਕਰਾਂਗੇ, ਉਸ ਤੋਂ ਬਾਅਦ ਅੱਗੇ ਸਹਾਰਨਪੁਰ ਲਈ ਨਿਕਲਾਂਗੇ। ਧੰਨਵਾਦ ਜੀ ਚਰਨਜੀਤ ਜੀ, ਥੈਂਕ ਯੂ ਸੋ ਮੱਚ। ਠੀਕ ਹੈ, ਅਸੀਂ ਪਹੁੰਚੇ ਸੀਗੇ ਯਮੁਨਾ ਨਗਰ, ਅਤੇ ਯਮੁਨਾ ਨਗਰ ਬਹੁਤ ਬਹੁਤ ਉਹਨਾਂ ਨੇ ਸਵਾਗਤ ਕੀਤਾ, ਭਰਮਾ ਸਵਾਗਤ ਕੀਤਾ ਸਾਡਾ। ਸੰਤ ਚਰਨਜੀਤ ਜੀ ਅਤੇ ਉਹਨਾਂ ਦੀ ਪੂਰੀ ਪੂਰੀ ਟੀਮ ਸੀਗੀ ਇੱਥੇ, NGO ਸੀਗੀਆਂ, ਮਤਲਬ ਬੜੇ ਖੁਸ਼ ਨਜ਼ਰ ਆ ਰਹੇ ਸੀਗੇ ਉਹਨਾਂ ਨੇ, ਦਿਲੋਂ ਦਿਲੋਂ ਉਹਨਾਂ ਦਾ ਧੰਨਵਾਦ। ਅਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਇੱਥੇ ਜਿਹੜਾ ਉਹਨਾਂ ਨੇ ਸਵਾਗਤ ਕੀਤਾ, ਅਤੇ ਉਹਨਾਂ ਨੇ ਸਾਡੇ ਤੋਂ ਰੂਟ ਪਲਾਨ ਲਿਆ ਸਾਰਾ, ਅਤੇ ਉਹਨਾਂ ਨੇ ਸੁਜੈਕਟ ਕੀਤਾ ਵੀ ਤੁਸੀਂ ਇੱਥੇ ਇੱਥੇ ਰੁਕੋ, ਉਹ ਸਾਡੇ ਲਈ ਅੱਗੇ ਦਾ ਜਿੰਨਾ ਵੀ ਰੂਟ ਹੈਗਾ ਉਹ ਕਹਿੰਦਾ ਤੁਹਾਡਾ ਪਲਾਨ ਕਰਕੇ ਦੇਵਾਂਗੇ। ਅਤੇ ਜਿੱਥੇ ਵੀ ਪੋਸੀਬਿਲਟੀ ਹੋ ਸਕਦੀ ਆ ਗੁਰਦੁਆਰਾ ਸਾਹਿਬ ਦੀ, ਉੱਥੇ ਤੁਹਾਡਾ ਰੂਮ ਆਲਰੇਡੀ ਬੁੱਕ ਕਰਵਾ ਦਾਂਗੇ ਅਸੀਂ, ਅਤੇ ਤੁਹਾਨੂੰ ਕੋਈ ਦਿੱਕਤ ਪਰੇਸ਼ਾਨੀ ਆਊਗੀ ਤਾਂ ਉਹ ਫੋਨ ਕਹਿੰਦੇ ਕਰ ਦਿਓ, ਅਤੇ ਸਾਰਾ ਕੁਝ ਕਰ ਦਾਂਗੇ। ਤੁਹਾਨੂੰ ਬੜਾ ਦਿਲੋਂ ਰਿਣੀ ਆ ਇਹਨਾਂ ਦਾ, ਸੰਤ ਜੀ ਦਾ, ਚਰਨਜੀਤ ਜੀ ਅਤੇ ਉਹਨਾਂ ਦੀ ਟੀਮ ਦਾ। ਸਾਰਾ ਹੀ ਮੀਡੀਆ ਇੱਥੇ ਸੀ, ਪ੍ਰੋਪਰ ਡਿਟੇਲ ਚਾਹੁੰਦੇ ਨੇ ਇੰਟਰਵਿਊ।
ਠੀਕ ਹੈ ਜੀ ਮੈਂ ਜਤਿੰਦਰ ਦੱਸਿਆ ਪੂਰਾ ਇੰਜੋਏ ਕਰ ਰਿਹਾ ਉਹ ਸਾਡੇ ਨਾਲ ਹਜੇ ਵੀ ਇਹ ਗੱਡੀ ਪਿੱਛੇ ਪਿੱਛੇ ਆ ਰਹੀ ਆ ਸਾਡੇ ਨਾਲ ਨਾਲ ਜਾ ਰਹੇ ਨੇ ਉਹ ਭਾਰਤ ਸਰਕਾਰ ਲਿਖਿਆ ਹੋਇਆ ਸ਼ੁਭ ਚਿੰਤਕ ਹੀ ਨੇ ਆਪਣੇ ਵੈਸੇ ਇਹ ਵੀ ਆਪਣੀ ਟੀਮ ਦੇ ਮੈਂਬਰ ਨੇ ਅਤੇ ਦੇਖਦੇ ਹਾਂ ਕਿੱਥੇ ਤੱਕ ਆਪਣੇ ਨਾਲ ਜਾਂਦੇ ਨੇ ਕਿੱਥੇ ਆਪਾਂ ਨੂੰ ਡਰੋਪ ਕਰਦੇ ਨੇ ਟ੍ਰੈਂਗਲ ਜਿਹੇ ਦੇ ਖੜ੍ਹੇ ਹਾਂ ਮਤਲਬ ਕਿ ਉੱਧਰੋਂ ਵਿੱਚੋਂ ਆਏ ਹਾਂ ਇੱਧਰ ਇੱਕ ਰਸਤਾ ਹੈਗਾ ਕਿੱਥੇ ਹੈਗਾ ਨੈਵੀਗੇਸ਼ਨ ਲਾਇਆ ਨਹੀਂ ਸੀਗਾ ਹੁਣ ਜਿੱਦਾਂ ਨੂੰ ਕਿਹਾ ਨੈਵੀਗੇਸ਼ਨ ਲਾ ਅਤੇ ਆਪਾਂ ਚੱਲੀਏ ਉਸ ਹਿਸਾਬ ਨਾਲ ਨੈਵੀਗੇਸ਼ਨ ਦੱਸਦਾ ਕਿੱਧਰ ਨੂੰ ਸਹਾਰਨਪੁਰ ਫਿਰ ਅੱਗੇ ਨਿਕਲਦੇ ਹਾਂ ਤੋਂ ਅਸੀਂ ਹੁਣ ਇੱਥੋਂ ਸਹਾਰਨਪੁਰ ਜਾ ਰਹੇ ਹਾਂ ਸਹਾਰਨਪੁਰ ਦੇ ਰਸਤੇ ਦੇ ਵਿੱਚ ਸਾਨੂੰ ਗੁਰਪ੍ਰੀਤ ਸਿੰਘ ਮਿਲੇ ਨੇ ਅਤੇ ਉਹ ਖੜ੍ਹਾ ਉਹਨਾਂ ਦਾ ਟਰੱਕ ਸਾਨੂੰ ਦੇਖ ਕੇ ਰੁਕੇ ਅਤੇ ਪੁੱਛਿਆ ਕੀ ਕਰਨ ਜਾ ਰਹੇ ਹੋ ਕਿੱਥੇ ਜਾ ਰਹੇ ਹੋ ਅਸੀਂ ਐਕਸਪਲੇਨ ਕੀਤਾ ਉਹਨਾਂ ਨੂੰ ਵੀ ਇੱਦਾਂ ਕਰਕੇ ਅਸੀਂ ਅਵੇਅਰ ਕਰ ਰਹੇ ਹਾਂ ਲੋਕਾਂ ਨੂੰ ਆਈ ਡੋਨੇਸ਼ਨ ਵਾਸਤੇ ਬੋਡੀ ਡੋਨੇਸ਼ਨ ਵਾਸਤੇ ਇਹਨਾਂ ਨੇ ਇਮੀਡੀਏਟਲੀ ਕਿਹਾ ਵੀ ਮੇਰੇ ਲਈ ਤੁਸੀਂ ਰਜਿਸਟ੍ਰੇਸ਼ਨ ਕਰੋ ਅਤੇ ਮੇਰਾ ਨਾਮ ਲਿਖੋ ਅਤੇ ਮੈਨੂੰ ਕਾਰਡ ਦਿਓ ਅਤੇ ਮੈਂ ਰੈਡੀ ਹਾਂ ਆਪਣੇ ਅੰਗਦਾਨ ਲਈ ਮੇਰੀਆਂ ਅੱਖਾਂ ਲੈ ਲਓ ਚਾਹੇ ਮੇਰਾ ਕੁਛ ਵੀ ਲੈ ਲਓ ਪੂਰੇ ਬੋਡੀ ਪਾਰਟ ਦਾ ਕੁਛ ਵੀ ਬੋਡੀ ਪਾਰਟ ਇਹਨਾਂ ਦਾ ਹੈਗਾ ਸਹੀ ਗੱਲ ਹੈ ਠੀਕ ਹੈ ਜੀ ਇਹ ਸੱਜਣ ਇਹਨਾਂ ਦੇ ਨਾਲ ਨੇ ਬੜੀ ਬੜੀ ਮਿਹਰਬਾਨੀ ਤੁਹਾਡੀ ਬਹੁਤ ਥੈਂਕ ਯੂ ਹੋਰ ਕੋਈ ਸੇਵਾ ਬੋਲੋ ਬਸ ਜੀ ਬਹੁਤ ਬੋਲੋ ਸਰ ਜਦੋਂ ਅਸੀਂ ਅੰਬਾਲੇ ਰੁਕੇ ਸੀ ਉੱਥੇ ਪ੍ਰਦੀਪ ਜੀ ਸੀਗੇ ਬੜੇ ਅੱਛੇ ਚੰਗੇ ਬੰਦੇ ਸੀਗੇ ਪੂਰੀ ਟੀਮ ਸੀ ਉਹਨਾਂ ਦੀ ਉਹਨਾਂ ਨੇ ਸਾਨੂੰ ਆਹ ਪਾਊਚ ਦਿੱਤੇ ਸੀਗੇ ਕਹਿੰਦੇ ਅਸੀਂ ਰਸਤੇ ਤੁਹਾਨੂੰ ਲੋੜ ਪਊਗੀ ਇਹ ਕਹਿੰਦੇ ਇੱਕ ਟਾਈਮ ਦਾ ਪੂਰਾ ਮੀਲ ਆ ਇਹ ਅਤੇ ਹੁਣ ਮੈਨੂੰ ਲੱਗਦਾ ਲੰਚ ਤੋਂ ਬਾਅਦ 'ਚ ਹੁਣ ਇਹ ਲੈ ਲਈ ਆਪਾਂ ਲੰਚ ਇੰਨਾ ਵਧੀਆ ਹੋ ਨਹੀਂ ਪਾਇਆ ਅਤੇ ਹੁਣ ਇਹ ਦੇਖਦੇ ਹਾਂ ਇਹਦਾ ਕੀ ਬਣਦਾ ਇਹਨੂੰ ਲੈਂਦੇ ਹਾਂ ਟਰਾਈ ਕਰਦੇ ਹਾਂ ਅਸੀਂ ਹੁਣ ਖੜ੍ਹੇ ਹਾਂ ਇੱਥੇ ਮਾਨਵ ਪੰਜਾਬੀ ਵੈਸ਼ਨੋ ਢਾਬਾ ਇੱਥੇ ਬੜਾ ਰਿਫਰੈਸ਼ਮੈਂਟ ਲਈ ਪਾਣੀ ਪੂਣੀ ਪੀਤਾ ਇੱਕ ਸਾਨੂੰ ਗਿਫਟ ਕਰਿਆ ਸੀਗਾ ਹਰਬਲ ਲਾਈਫ ਦਾ ਉਹ ਅਸੀਂ ਲੈ ਲਿਆ ਅਤੇ ਹੁਣ ਇੱਧਰਲੀ ਸਾਈਡ 'ਤੇ ਤਾਂ ਹੈਗਾ ਆਹ ਵਾਲੀ ਸਾਈਡ 'ਤੇ ਹਰਿਆਣਾ ਇੱਧਰਲੀ ਸਾਈਡ 'ਤੇ ਹੈਗਾ ਯੂਪੀ ਠੀਕ ਹੈ ਇਹ ਅਸੀਂ ਬਾਰਡਰ 'ਤੇ ਖੜ੍ਹੇ ਹਾਂ ਇੱਥੇ ਬਾਰਡਰ ਉੱਥੇ ਟੋਲ ਪਲਾਜ਼ਾ ਅਤੇ ਟੋਲ ਆਪਾਂ ਦੇਣਾ ਕੋਈ ਨਹੀਂ ਹੈਗਾ ਕਿਉਂਕਿ ਸਾਡੇ ਇਸੇ ਰੋਕਟ ਨੂੰ ਟੋਲ ਦੀ ਕਦੇ ਲੋੜ ਨਹੀਂ ਪੈਂਦੀ ਹੈਗੀ ਤਾਂ ਨਿਕਲਾਂਗੇ ਅੱਗੇ ਅੱਗੇ ਜਾ ਕੇ ਫਿਰ ਸਾਰਪੁਰ ਜਿਹੜਾ ਹੈਗਾ ਉਹਨਾਂ ਨੇ ਬਾਬਾ ਜੀ ਨੇ ਸਾਡਾ ਕਮਰਾ ਬੁੱਕ ਕਰਾਤਾ ਉੱਥੇ ਜਾ ਕੇ ਫਿਰ ਅਗਲੀ ਚੜ੍ਹਦੀ ਕਲਾ ਦੀ ਗੱਲ ਕਰਾਂਗੇ ਤੁਹਾਡੇ ਨਾਲ ਉਨੀ ਦੇਰ ਤੱਕ ਅਤੇ ਭਾਈ ਜ਼ਰਾ ਦੇਖ ਕੇ ਚੱਲੋ ਆਗੇ ਹੀ ਨਹੀਂ ਪਿੱਛੇ ਵੀ ਦਾਏ ਹੀ ਨਹੀਂ ਬਾਏ ਵੀ ਉੱਪਰ ਹੀ ਨਹੀਂ ਨੀਚੇ ਵੀ ਅਤੇ ਭਾਈ ਸੁੰਦਰ ਸਿੰਘ ਅੱਗੇ ਪਿੱਛੇ ਦੇਖ ਕੇ ਜਾਣਾ ਆਪਾਂ ਬੁਲਾ ਰਹੀ ਹੈ ਸੀਟੀ ਬਜਾ ਰਹੀ ਹੈ ਅਸੀਂ ਹੈਗੇ ਇਸ ਟਾਈਮ ਸਹਾਰਨਪੁਰ ਦੇ ਮੇਨ ਬਾਜ਼ਾਰ ਦੇ ਵਿੱਚ ਜਿੱਥੇ ਕਿ ਸਾਡੇ ਥੋੜ੍ਹੀ ਦੂਰ ਰਹਿ ਗਿਆ ਉੱਤਮ ਹੈਰੀਟੇਜ ਹੋਟਲ ਇਹ ਹੈਗਾ ਘੰਟਾ ਘਰ ਦੇ ਸਾਹਮਣੇ ਬੜੇ ਸੱਜਣ ਫੋਟੋ ਬਣਾ ਰਹੇ ਆ ਮੂਵੀ ਬਣਾ ਰਹੇ ਨੇ ਅਤੇ ਬਸ ਉਹਦਾ ਇੰਤਜ਼ਾਰ ਕਰ ਰਿਹਾ ਉਹਦਾ 200-300 ਮੀਟਰ ਦੀ ਦੂਰੀ 'ਤੇ ਹੈਗਾ ਉੱਤਮ ਹੈਰੀਟੇਜ ਹੋਟਲ ਉਹ ਦੇਖਦੇ ਹਾਂ ਕਿੱਥੇ ਦਾ ਇਹ ਹੈਗੇ ਨੇ ਇੱਥੇ ਪਾਵਰ ਟੂਲ ਦੀ ਸ਼ੋਪਸ ਵੀ ਹੈਗੀਆਂ ਨੇ ਹਾਰਡਵੇਅਰ ਸ਼ੋਪ ਆਪਣੇ ਐਂਡੀਕੋ ਦੇ ਡੀਲਰ ਵੀ ਹੈਗੇ ਨੇ ਇੱਥੇ ਉਹਨਾਂ ਨੂੰ ਵੀ ਮਿਲਿਆ ਮੌਕਾ ਤਾਂ ਮਿਲਾਂਗੇ ਠੀਕ ਹੈ ਅਤੇ ਵਿਅਸਤ ਬਾਜ਼ਾਰ ਹੈਗਾ ਪੂਰਾ ਪਰ ਸਾਨੂੰ ਸਾਰੇ ਜਗ੍ਹਾ ਦੇ ਰਹੇ ਨੇ ਅਸੀਂ ਜਾਈ ਜਾ ਰਹੇ ਹਾਂ ਸਾਨੂੰ ਟ੍ਰੈਫਿਕ ਪੁਲਿਸ ਵਾਲੇ ਨੇ ਸਪੈਸ਼ਲ ਇੱਥੋਂ ਗਾਰਡ ਕਰਕੇ ਕੱਢਿਆ ਸਾਰਿਆਂ ਦਾ ਟ੍ਰੈਫਿਕ ਰੋਕ ਕੇ ਕਹਿੰਦੇ ਨਿਕਲ ਜਾਓ ਤੁਸੀਂ ਸਾਰੇ ਜਾਣੇ ਲੁਧਿਆਣੇ ਸੇ ਮਣੀਪੁਰ ਤੱਕ ਮਣੀਪੁਰ ਹਾਂ ਅੰਗਦਾਨ ਕਾ ਮਣੀਪੁਰ ਮਣੀਪੁਰ ਤੋ ਆਪ ਵਾਪਿਸ ਆ ਰਹੇ ਵਹਾਂ ਸੇ ਜੀ ਅਭੀ ਜਾ ਰਹੇ ਹਾਂ ਮਣੀਪੁਰ ਜਾਓਗੇ ਆਪ ਮੁਜ਼ੱਫਰਨਗਰ ਜਾਏਗੇ ਕਹਾਂ ਦੇ ਮਣੀਪੁਰ ਮਣੀਪੁਰ ਜਾਏਗੇ ਆ ਯਹਾਂ ਸਟੇ ਹੈ ਹਮਾਰੀ ਅੱਛਾ 60 ਦਿਨ ਲਗੇਗੇ ਹਮਾਰਾ ਇਹ ਦੂਸਰਾ ਦਿਨ ਜੋਰ ਸਾਹਿਬ ਭਾਈ ਇਸੇ ਹੀ ਹੈ ਕੰਮ ਆ ਜਾਏ ਅਰੇ ਵਾਹ ਇਹ ਹਰਿਆਣਾ ਕਾ ਹੈ ਡਾਕਟਰ ਸਾਹਿਬ ਜੋ ਪੂਰੇ ਰਿਸਟਾਵਰਡ ਦਾ ਬਰਾਮਨ ਕਰੇ ਸਾਈਕਲ ਸਾਈਕਲ ਪਰ ਹਾਂ ਮਿਲੇ ਹੈ ਆਪ ਮਿਲੇ ਉਹਨਾਂ ਦਾ ਹਾਂ ਉਹਨਾਂ ਦੀ ਵੀਡੀਓ ਦੇਖਤਾ ਹੂੰ ਯੂਟਿਊਬ ਪੇ ਹਾਂ ਤੋ ਵੀ ਹਮਾਰੀ ਜੇ ਹਮਾਰਾ ਹੈ ਵਰਲਡ ਟੂਰ ਵਿਦ ਜਤਿੰਦਰ ਕੇ ਨਾਮ ਆਪ ਦੋ ਜਣੇ ਹੋ ਦੋ ਜਣੇ ਸਾਈਕਲ ਕੋਈ ਸਾਡੇ ਅੱਛਾ ਡਬਲ ਹੈ ਇਹ ਹੈਗਾ ਚੌਂਕ ਇੱਕ ਘੰਟਾ ਘਰ ਦਾ ਉੱਤਮ ਹੈਰੀਟੇਜ ਮੇ ਜਾਣਾ ਥਾ ਉਹ ਬੋਲੇ ਕਿ ਵਾਹ ਹੈ ਉੱਤਮ ਹੈਰੀਟੇਜ ਉਹ ਸਾਹਮਣੇ ਹੈਗਾ ਅਸੀਂ ਉੱਥੇ ਜਾ ਰਹੇ ਹਾਂ ਤੇ ਪਹੁੰਚ ਕੇ ਤੁਹਾਨੂੰ ਦੱਸ
ਅਸੀਂ ਪਹੁੰਚ ਗਏ ਹਾਂ ਟ੍ਰੈਫਿਕ ਨੂੰ ਚੀਰਦੇ ਹੋਏ ਸਾਰੇ ਪੁਲਿਸ ਵਾਲੇ ਸਾਨੂੰ ਟ੍ਰੈਫਿਕ ਦੇ ਵਿੱਚ ਜਗ੍ਹਾ ਦਿੱਤੀ ਜਗ੍ਹਾ ਲੈ ਕੇ ਅਸੀਂ ਪਹੁੰਚ ਗਏ ਹਾਂ ਇੱਥੇ ਉੱਤਮ ਹੈਰੀਟੇਜ ਹੋਟਲ ਜਿੱਥੇ ਅਸੀਂ ਰਾਤ ਰੁਕਾਂਗੇ ਅੱਜ ਅਤੇ ਜਿਹੜਾ ਕੋਈ ਸੱਜਣ ਮਿਲਣਾ ਚਾਹੁੰਦਾ ਇਸ ਜਗ੍ਹਾ 'ਤੇ ਆ ਸਕਦੇ ਆ ਪਰ ਰਾਤ ਨੂੰ ਗੱਲਾਂ ਬਾਤਾਂ ਹੋਰ ਵੀ ਕਰਾਂਗੇ ਅਤੇ ਅੱਜ ਦਾ ਕੁੱਲ ਮਿਲਾ ਕੇ ਅਸੀਂ ਇਹ ਸਿੱਟਾ ਕੱਢਿਆ ਕਿ ਸਾਈਕਲ ਹਰ ਕਿਸੇ ਨੂੰ ਚਲਾਉਣਾ ਚਾਹੀਦਾ ਕਿਉਂਕਿ ਅਸੀਂ 215 ਕਿਲੋਮੀਟਰ ਤੱਕ ਆ ਚੁੱਕੇ ਹਾਂ ਦੋ ਦਿਨਾਂ ਦੇ ਵਿੱਚ ਕੋਈ ਬਹੁਤ ਜ਼ਿਆਦਾ ਥਕਾਵਟ ਨਹੀਂ ਹੋਈ ਅਤੇ ਊਂ ਮਤਲਬ ਰੇਂਜ ਸਾਡੀ ਚੰਗੀ ਖਿੱਚੀ ਗਈ ਕਾਫੀ ਅੱਛੇ ਕਿਲੋਮੀਟਰ ਅਸੀਂ ਖਿੱਚ ਲਏ ਨੇ ਅਤੇ ਅੱਜ ਦੇ ਦਿਨ ਦਾ ਪੂਰਾ ਜਿਹੜਾ ਕਿ ਹੈਗਾ ਜੇ ਸਮਰੀ ਕਰੀਏ ਉਹਨੂੰ ਤਾਂ ਇਹ ਜਿਹੜਾ ਹੈਗਾ ਅੱਜ ਦਾ ਦਿਨ ਸਾਡੇ ਲਈ ਇਤਿਹਾਸਕ ਰਿਹਾ ਇਤਿਹਾਸਕ ਤਾਂ ਕਿਉਂਕਿ ਜੋ ਜੋ ਸੱਜਣ ਸਾਨੂੰ ਮਿਲਣ ਵੀ ਆਏ ਔਰ ਜਿਹਨਾਂ ਜਿਹਨਾਂ ਨੂੰ ਅਸੀਂ ਵੀ ਮਿਲਣ ਗਏ ਉਹ ਮਤਲਬ ਕਿ ਬਿਲਕੁਲ ਮੈਜੀਕਲ ਸੀਗਾ ਸਾਡੇ ਲਈ ਕਿਉਂਕਿ ਸਾਨੂੰ ਪਤਾ ਹੀ ਨਹੀਂ ਸੀ ਯਾਰ ਇਹੋ ਜਿਹੇ ਵੀ ਬੰਦੇ ਹੁੰਦੇ ਨੇ ਜਿਹੜੇ ਕਿ ਇਸ ਤਰ੍ਹਾਂ ਦੇ ਐਕਸਟਰਾਆਰਡਨਰੀ ਕੰਮ ਕਰੀ ਜਾਂਦੇ ਨੇ ਜਦੋਂ ਮਿਲਦੇ ਹਾਂ ਫਿਰ ਪਤਾ ਲੱਗਦਾ ਯਾਰ ਅਸੀਂ ਆਹ ਤਾਂ ਕੰਮ ਅਸੀਂ ਆਹ ਵੀ ਕਰ ਲਿਆ ਆਈ ਡੋਨੇਸ਼ਨ ਵੀ ਹੋ ਚੁੱਕੀ ਆ ਮੇਰੇ ਆਰਗਨ ਵੀ ਡੋਨੇਟ ਕੀਤੇ ਹੋਏ ਨੇ ਉਹਨਾਂ ਸਾਰਿਆਂ ਨੂੰ ਮਤਲਬ ਦਿਲੋਂ ਥੈਂਕ ਯੂ ਜਿਨ੍ਹਾਂ ਨੇ ਹੋਰ ਵੀ ਅੱਗੇ ਆ ਗਏ ਨੇ ਅਤੇ ਉਹ ਕਹਿੰਦੇ ਨੇ ਅਸੀਂ ਰੈਡੀ ਹਾਂ ਇਸ ਕਰ ਲਈ ਉਹਨਾਂ ਨੂੰ ਐਡਵਾਂਸ ਦੇ ਵਿੱਚ ਸਲਾਮ ਅਤੇ ਥਕਾਵਟ ਥਕੂੜ ਕੋਈ ਖਾਸ ਨਹੀਂ ਹੈਗੀ ਉਹ ਤਾਂ ਚਲੋ ਪਏ ਹਾਂ ਅਸੀਂ ਨਹਾ ਧੋ ਕੇ ਫਰੈਸ਼ ਹੋ ਕੇ ਅਸੀਂ ਪਹੁੰਚ ਗਏ ਸੀ ਇੱਥੇ ਕੋਈ 6 ਵਜੇ ਹੈ ਨਾ 6 ਵਜੇ ਪਹੁੰਚ ਗਏ ਸੀਗੇ ਅਤੇ ਹੁਣ ਰਹਿ ਗਈ ਕਰਦੀ ਕੱਲ੍ਹ ਦੀ ਪਲਾਨਿੰਗ ਕੱਲ੍ਹ ਨੂੰ ਅਸੀਂ ਜਾਣਾ ਹੈਗਾ ਇੱਥੋਂ ਯਾਰ ਮੈਂ ਨਾਂ ਹਮੇਸ਼ਾ ਭੁੱਲ ਜਾਂਦਾ ਵਾ ਕੀ ਆ ਮੁਜ਼ੱਫਰਪੁਰ ਕਿ ਮੁਜ਼ੱਫਰਪੁਰਾ ਕੀ ਸੀਗਾ ਦੱਸੋ ਮੁਜ਼ੱਫਰਨਗਰ ਮੈਂ ਹਮੇਸ਼ਾ ਮਤਲਬ ਘੱਟੋ ਘੱਟ ਮੈਂ 6-7 ਵਾਰੀ ਕਹਿ ਗਿਆ ਮੁਜ਼ੱਫਰਨਗਰ ਘੱਟੋ ਘੱਟ 20-25 ਵਾਰ ਪੁੱਛ ਲੈਣਾ ਨੇ ਮੈਂ ਤਾਂ ਮੁਜ਼ੱਫਰਨਗਰ ਜਾਣਾ ਜਿਹੜਾ ਕਿ ਇੱਥੋਂ ਤਕਰੀਬਨ 65 ਕਿਲੋਮੀਟਰ ਦੂਰ ਆ ਉੱਥੇ ਆਪਣੇ ਬਾਬਾ ਜੀ ਸੀਗੇ ਜਿਨ੍ਹਾਂ ਨੇ ਆਹ ਰੂਮ ਬੁੱਕ ਕਰਾਇਆ ਸੀਗਾ ਅਤੇ ਉਹਨਾਂ ਨੇ ਹੀ ਅੱਗੇ ਸਾਡਾ ਇੱਕ ਗੁਰਦੁਆਰੇ ਦੇ ਵਿੱਚ ਰਹਿਣ ਦਾ ਸਾਡਾ ਠਹਿਰਾਵ ਜਿਹੜਾ ਹੈਗਾ ਉਹ ਪੱਕਾ ਕਰਤਾ ਕਨਫਰਮ ਕਰਤਾ ਇੱਥੋਂ ਜਾਵਾਂਗੇ ਅਤੇ ਸਿੱਧਾ ਉੱਥੇ ਰੁਕਾਂਗੇ ਪਰ ਉੱਥੇ ਜਾਣ ਤੋਂ ਪਹਿਲਾਂ ਕੱਲ੍ਹ ਨੂੰ ਸਵੇਰੇ ਇੱਥੇ ਅੱਖਾਂ ਦਾ ਕੈਂਪ ਹੈਗਾ ਅੱਖਾਂ ਦਾ ਬੈਂਕ ਹੈਗਾ ਅਤੇ ਡਾਕਟਰ ਰਮੇਸ਼ ਜੀ ਨੇ ਉਹਨਾਂ ਦੇ ਦੋਸਤ ਨੇ ਉਹਨਾਂ ਨੇ ਸਾਨੂੰ ਇਨਵਾਈਟ ਕੀਤਾ ਕਿ ਸਾਡੇ ਬੈਂਕ ਦੇ ਵਿੱਚ ਆਓ ਆ ਕੇ ਦੇਖੋ ਅਸੀਂ ਕਿਵੇਂ ਕਰਦੇ ਹਾਂ ਪ੍ਰੋਸੈਸ ਇਹਦਾ ਅਤੇ ਅਸੀਂ ਇਸ ਚੀਜ਼ ਨੂੰ ਜਾ ਕੇ ਅਸੀਂ ਚੈੱਕ ਕਰਾਂਗੇ ਚੈੱਕ ਨਹੀਂ ਮਤਲਬ ਉਵੇਂ ਚੈੱਕ ਨਹੀਂ ਕਰਾਂਗੇ ਮਤਲਬ ਜਾ ਕੇ ਦੇਖਿਆ ਹੋਰ ਸਾਨੂੰ ਵੀ ਨੌਲੇਜ ਹੋਊਗੀ ਯਾਰ ਇਹ ਪ੍ਰੋਸੈਸ ਕਿਵੇਂ ਕਰਦੇ ਨੇ ਹੋਸਪਿਟਲ ਵਿਜ਼ਿਟ ਕਰਾਂਗੇ ਹੋਸਪਿਟਲ ਦਾ ਟੂਰ ਹੋਊਗਾ ਹੋਸਪਿਟਲ ਦਾ ਇੱਕ ਕੁਇਕ ਟੂਰ ਹੋਊਗਾ ਅਤੇ ਉਹ ਸਵੇਰੇ ਸਾਨੂੰ ਉੱਥੋਂ ਇੱਥੋਂ 8:30 ਵਜੇ ਪਿੱਕ ਕਰਨ ਆਉਣਗੇ ਅਤੇ 8:30 ਤੋਂ ਬਾਅਦ ਘੰਟਾ ਕੁ ਉੱਥੇ ਲਾ ਕੇ ਸਾਨੂੰ ਇੱਥੇ ਹੀ ਡਰੋਪ ਕਰ ਜਾਣਗੇ ਉਸ ਤੋਂ ਬਾਅਦ ਅਸੀਂ ਨਿਕਲਾਂਗੇ ਮੁਜ਼ੱਫਰਪੁਰਾ ਨੂੰ ਠੀਕ ਹੈ ਮੈਮ ਮੁਜ਼ੱਫਰਨਗਰ ਓਹੋ ਮੁਜ਼ੱਫਰਨਗਰ ਨੂੰ ਠੀਕ ਹੈ ਮੁਜ਼ੱਫਰਨਗਰ ਨਿਕਲਾਂਗੇ ਅਤੇ ਇਸ ਤੋਂ ਹੁਣ ਕਲੋਜ਼ ਕਰ ਦਈਏ ਇਹਨੂੰ ਕੁਛ ਹੋਰ ਤਾਂ ਨਹੀਂ ਕਹਿਣਾ ਦੱਸਣਾ ਅਤੇ ਅਸੀਂ ਰੋਟੀ ਛਕ ਲਈ ਸੀਗੀ ਮਿੱਸੀਆਂ ਰੋਟੀਆਂ ਮੰਗਾਈਆਂ ਸੀਗੀਆਂ ਦਾਲ ਦੇ ਨਾਲ ਵਧੀਆ ਸੀਗੀ ਚੰਗੀ ਸੀ ਅਤੇ ਖਾ ਲਈ ਉਸ ਤੋਂ ਬਾਅਦ ਮੰਗਾਇਆ ਸੀ ਹਲਵਾ ਠੀਕ ਹੈ ਥੈਂਕ ਯੂ ਭਾਅ ਜੀ ਇਹਦੇ ਲਈ ਹਲਵਾ ਦੇਣ ਲਈ ਬਹੁਤ ਸਵਾਦ ਸੀ ਬਾਕੀ ਮੇਰੇ ਲਈ ਨਵੀਂ ਚੀਜ਼ ਸੀਗੀ ਸਹਾਰਨਪੁਰ ਦਾ ਸਪੈਸ਼ਲ ਠੀਕ ਹੈ ਜੀ ਹੁਣ ਦੀ ਐਂਡ ਕਰਦੇ ਹਾਂ ਅੱਜ ਦੇ ਇਸ ਵਲੋਗ ਦੀ ਇਹ 2 ਨੰਬਰ ਵਲੋਗ ਸੀਗਾ ਅਤੇ ਇਹ ਵੀ ਇਤਿਹਾਸਕ ਹੀ ਹੈਗਾ ਕਿਉਂਕਿ ਜ਼ਿੰਦਗੀ 'ਚ 2 ਨੰਬਰ ਵਲੋਗ ਜਿਹੜਾ ਹੈਗਾ ਕਦੇ ਬਣਾਇਆ ਹੀ ਨਹੀਂ ਸੀ ਉਹ ਵੀ ਬਣ ਜਾਣਾ ਹੁਣ ਹੈ ਨਾ ਉਹ ਵੀ ਬਣ ਗਿਆ ਠੀਕ ਹੈ ਓਕੇ ਬਾਏ ਐਂਡ ਸੀ ਯੂ